हाँ जी दोस्तों, मैं हाँ थोड़ा अपना बूटा वासी ते लैके हाजरा प्रोग्राम खास मुलाकात। ते तुसी देख रहे हो टीवी सांझी सोच। ते दोस्तों जिवें कि अगे असी इस प्रोग्राम दे विच अलग अलग शख्सियतां नूं तुहाडे रूबरू करदे रहे ने, ते अज असी एक खास अहम शख्सियत नूं तुहाडे रूबरू करांगे इस प्रोग्राम दे राहीं, जिन्हां नूं अपनी इंट्रोडक्शन की जरूरत नहीं है। तुसी जदों देखोगे ते तुसी खुद पहचान जाओगे ते भी ये कौन ने, इन्हां ने केड़े केड़े काम किए हुए ने, वो आप उन्हां दे जवानी सुनांगे। पर आओ आप सब तो पहला वेलकम करिए साडे अज दे मेहमान जो कि साडे नाल स्टूडियो च जुड़े ने जूम दे राहीं। तां मैं नाम लवांगा ते अपने वालों वेलकम करांगा किमी वर्मा भैन जी दा, जो कि आर्टिस्ट ने, एक्ट्रेस ने, काफी फिल्मां कीतियां ने। मेरे वालों भैन जी बहुत ही प्यार भरी सत श्री अकाल। ते तुसी देख रहे हो सारे जाने टीवी सांझी सोच, साझी सोच के दर्शकों वालों, मेरे वालों, तो साड़ी टीम वालों सानू बहुत ही प्यार भरी सत श्री अकाल। सत श्री अकाल जी, पाजी बहुत बहुत थैंक यू। सत श्री अकाल ते सारे दर्शकों नू मेरे वालों प्यार भरी सत श्री अकाल। जी भैन जी, थोड़े बारे दसण की मैनूं जरूरत नहीं है, तुसी खुद एक पहचान हो, थोड़ा नाम आ, मतलब मैं खुद थोड़ा फैन हाँ। मैं थोड़ा दसना चाहूंगा बैकग्राउंड के भी, जो थोड़ी फिल्म जिया आया वो आई सी, मैं उदों उस फिल्म की खुद आप US लैवल से सारी प्रमोशन की थी। सी मैं ये कहना चाहांगा भी जिहड़ियां अज पंजाबी फिल्मां बनदियां ने, जिन्हियां अज पंजाबी फिल्मां द्वारा जीवित होईयां ने जां शुरू होईयां ने, उहनां नूं एक जिउंदी रूह जी आया फिल्म ने दित्ती सीगी। तुहाडा ते हरभजन बाई जी दा मैं बहुत बहुत तहि दिलों धन्नवादी हाँ, जिन्हां ने पंजाबी सिनेमे नूं दोबारा जिंदा किया। सो थोड़ा जिहा पहलां आपां अगे तुरीए, अपने बारे दसो तुसी कि तुसी कित्थों अपनी एजुकेशन प्राप्त की, बैकग्राउंड तुहाडी की आ, ते फिल्मां दे विच तुसी किद्दां आए। पहला वजी थोड़ा बहुत बहुत थैंक यू जिया नू लई इन्ने सोहणे शब्द कहण लई और उहदी प्रमोशन से हेल्प करन लई। बहुत जरूरी हुंदा कि असीं जिन्ना मर्जी अच्छा प्रोजेक्ट बना लईए, जे सानू प्रमोशन लई थोड़े वर्गे नेक इंसान, थोड़े वर्गे हल्लाशेरी देण वाले ना मिलण, तां फिर कदे थोड़ी एफर्ट सिरे नहीं चढ़दी। तां थैंक यू, थैंक यू। थोड़ा अगला सवाल हैगा कि मैं किवें, तुसीं बई फिल्मां च किवें आई, है ना? मैं एक्चुअली मेरा कोई प्लान नहीं सी कदे फिल्मां च आउण दा, मेरा कदे जिंदगी दा कोई गोल नहीं सी कि मैं फिल्मां जावां। मैं तां IAS ऑफिसर बनना चाहुंदी सी, फिल्मां तां आसे पासे भी नहीं सी कदे। मैं जदों 10वीं च पढ़दी सी उस वेले जिहड़े बलदेव गिल होणी ने, वो मेरे पापा दे फ्रेंड ने, वो जिन्हां ने चन्न परदेसी लिखी सी, नैशनल अवार्ड भी जितया सी, उन्होंने ही नसीबो लिखी सी, उन्होंने जी आया नू। ते ओ ही उन्होंने पापा नू कहा बई जे किमी नसीबो दा रोल करे। ते पापा कहिंदे इह कर लू, मैनू नहीं पता, पुछ के देख लो। ते फिर जदों उन्होंने पुछया ते मैं तां कदी सोचिया भी नहीं सीगा, कदी भी नहीं। मैं ते फिर मनमोहन सिंह जिहड़े डायरेक्टर सीगे नसीबो दे, ते उन्हां नू ओह भी बड़े यकीन सी कि मैं नसीबो दा रोल करा। तां मैं उन्हां नू कहिंदी कि मां जी, मैं कदे एक्टिंग नहीं कीती, मैं स्टेज ते ड्रामा भी नहीं कीता कदे, मैं सिर्फ पढ़ाई करदी, और पढ़ाई च मैं हमेशा फर्स्ट आउंदी हुंदी सी, आपदी क्लास च, आपदे डिस्ट्रिक्ट च मैं टॉप करदी हुंदी सी। ते मां जी बड़े प्यार नाल कहिंदे कहिंदे बई जे बच्ची इन्नी होशियार है तां इह सारा कुछ ही फटाफट पिकअप करेगी। और फिर भी हुंदा डायरेक्टर दी नज़र होर तरह हुंदी है, आपां उह भी देखदे दी। तां मैं वाकई कहिंदी हाँ परमात्मा दी मेहर सी कि मैनू इदां करके मैनू फिल्मां चांस मिलिया। तां जी दैट्स इट। मैनूं अज भी याद आ, चाहे वो फिल्म देखी नूं नसीबों, मैनूं अबाउट 20-22 साल हो गए, 25-23 साल हो गए होने हुण तां। उहदे विच इक डायलॉग सी आखिर दे विच, जदों तुसीं बॉम्बे जांदे हो फिल्म दे विच, ते मुंडा छड के तुहानूं होटल च भर जांदा आ, तुसीं सड़क ते होंदे हो, उत्थे तुसीं डायलॉग बोलदे आ, मम्मी भुख लगी आ, शायद तुहानूं याद होगा वो डायलॉग। मैनूं ना कई वारी, मैं रियल दे विच कुड़ियां जदों इदां दा कुछ स्टेप चक्कदियां ने, ਮੈਨੂੰ ਉਹ ਚੀਜ਼ ਯਾਦ ਆ ਜਾਂਦੀ ਅਕਸਰ ਵੀ ਉਹ ਇੱਕ ਮੈਸੇਜ ਸੀਗਾ ਫਿਲਮ ਦੇ ਵਿੱਚ, ਵੀ ਐਂਡ ਦੇ ਵਿੱਚ ਬੱਚੇ ਦੇ ਨਾਲ ਕੀ ਹੁੰਦਾ ਆ ਜਦੋਂ ਤੁਸੀਂ ਰੋਂਗ ਸਟੈਪ ਚੱਕ ਲੈਂਦੇ ਹੋ। ਸੋ ਉਹ ਬਹੁਤ ਹੀ ਵਧੀਆ ਮੂਵੀ ਬਣੀ ਸੀ। ਉਸ ਤੋਂ ਬਾਅਦ ਜੀਆਂ ਆਈ, ਫਿਰ ਸਾਨੂੰ ਮਾਣ ਰਤਨਾ ਦਾ ਆਈ, ਮਤਲਬ ਤੁਹਾਡੀ ਪਰਫਾਰਮੈਂਸ ਤਾਂ, ਮਤਲਬ ਜੇ ਆਪਾਂ ਦਸਾਂ ਵਿੱਚੋਂ 10 ਨੰਬਰ ਨਹੀਂ 11 ਨੰਬਰ ਹੋਣਗੇ। ਸੋ ਅਗਲੀ ਆਪਾਂ ਗੱਲ ਕਰਾਂਗੇ ਕਿ ਤੁਸੀਂ ਅਮਰੀਕਾ ਮੂਵ ਹੋਏ, ਅਮਰੀਕਾ ਤੁਸੀਂ ਇੱਥੇ ਵੀ ਪੰਜਾਬੀ ਨਾਲ ਜੁੜੇ ਹੋਏ ਹੋ, ਤੇ ਲਾਸਟ ਇਅਰ ਤੁਸੀਂ ਮਿਸ ਮਿਸ ਐਂਡ ਮਿਸਿਸ ਪੰਜਾਬਨ ਪੈਜੈਂਟ ਕਰਵਾਇਆ ਸੀ।
ਜੋ ਕਿ ਬਹੁਤ ਸਕਸੈਸਫੁਲ ਰਿਹਾ। ਉਹਦੇ ਬਾਰੇ ਮੈਂ ਆਪਣੇ ਟੀਵੀ ਤੇ ਟਾਕ ਸ਼ੋ ਵੀ ਤੁਹਾਡੇ ਉੱਥੋਂ ਦੇ ਲੋਕਾਂ ਨਾਲ ਕੀਤਾ ਸੀ, ਦੇਖਿਆ ਵੀ ਆ। ਸਨੀ ਨਾਲ ਵੀ ਮੇਰੀ ਅਕਸਰ ਗੱਲ ਹੁੰਦੀ ਰਹਿੰਦੀ ਹੈ, ਜੋ ਉਹਨੇ ਤੁਹਾਡੇ ਉੱਥੇ ਟਾਕ ਸ਼ੋ ਦੇ ਉੱਤੇ ਆਪਣੇ ਪੈਜੈਂਟ ਦੇ ਉੱਪਰ ਹੋਸਟਿੰਗ ਕੀਤੀ ਸੀ। ਈਵਨ ਆਸ਼ਾ ਭੈਣ ਜੀ ਤੋਂ ਕਾਫੀ ਗੁੱਡ ਪੁਆਇੰਟਸ ਸੁਣਨ ਨੂੰ ਮਿਲੇ। ਤਾਂ ਹੁਣ ਤੁਸੀਂ ਇਸ ਸਾਲ ਕਰਵਾ ਰਹੇ ਹੋ ਫਿਰ ਸੈਕੰਡ, ਜਿਹਨੂੰ ਤੁਸੀਂ ਅੱਗੇ ਤੋਰ ਰਹੇ ਹੋ, ਮਿਸ ਮਿਸ ਐਂਡ ਮਿਸਿਸ ਪੰਜਾਬਨ ਪੈਜੈਂਟ 12 ਨਵੰਬਰ 2022 ਨੂੰ ਫ੍ਰਿਜਨੋ ਦੇ ਵਿੱਚ। ਸੋ ਥੋੜਾ ਜਿਹਾ ਆਪਾਂ ਪ੍ਰੋਗਰਾਮ ਦੇ ਬਾਰੇ ਬਾਅਦ ਚ ਗੱਲ ਕਰਾਂਗੇ। ਇਹ ਆਈਡੀਆ ਤੁਹਾਡੇ ਕੋਲ ਕਿੱਦਾਂ ਆਇਆ ਤੇ ਤੁਹਾਡਾ ਗੋਲ ਕੀ ਹੈ, ਤੁਸੀਂ ਇਸ ਪੈਜੈਂਟ ਨੂੰ ਕਿਸ ਲੈਵਲ ਤੇ ਲੈ ਕੇ ਜਾਣਾ ਚਾਹੁੰਦੇ ਹੋ? ਇਹ ਆਈਡੀਆ ਮੈਨੂੰ, ਮੈਂ ਨਾ ਬਹੁਤ ਹੀ ਨਰਵਸ ਜੀ ਕੁੜੀ ਹੁੰਦੀ ਸੀ ਕਿ ਮੇਰੇ ਤੋਂ ਇੱਦਾਂ ਕਦੇ ਸਟੇਜ 'ਤੇ ਕਿਸੇ ਨਾਲ ਗੱਲ ਕਰਨੀ ਜਾਂ ਕਿਸੇ ਨਾਲ ਇਕੱਠ 'ਚ ਗੱਲ ਕਰਨੀ ਪੋਸੀਬਲ ਨਹੀਂ ਸੀ ਹੁੰਦਾ। ਫਿਰ ਮੈਂ ਮਿਸ ਇੰਡੀਆ 'ਚ ਪਾਰਟੀਸਪੇਟ ਕੀਤਾ, ਇੰਡੀਆ, ਉਹ ਵੀ ਮਤਲਬ ਫਰੈਂਡਸ ਵਗੈਰਾ ਨੇ ਫੋਟੋ ਭੇਜੀ ਅਤੇ ਪਾਰਟੀਸਪੇਸ਼ਨ ਹੋ ਗਈ। ਅਤੇ ਜਦੋਂ ਮੈਂ ਉਹ ਸਟੇਜ 'ਤੇ ਪਹੁੰਚੀ ਤੇ ਮੈਂ ਵਾਕਈ ਕਹਿ ਸਕਦੀ ਹਾਂ ਕਿ ਲਾਈਫ ਦਾ ਨਾ ਟਰਨਿੰਗ ਪੁਆਇੰਟ ਹੁੰਦਾ ਜਿਹੜਾ ਆਪਣਾ, ਕਿ ਹੁਣ ਕੋਈ ਬਿਲੀਵ ਨਹੀਂ ਕਰੂਗਾ ਕਿ ਮੈਂ ਵੀ ਕਦੇ ਬਹੁਤ ਹੀ ਨਰਵਸ, ਬਹੁਤ ਹੀ ਕਿਸੇ ਨਾਲ ਗੱਲ ਕਰਨ ਤੋਂ ਘਬਰਾਉਣ ਵਾਲੀ ਕੁੜੀ ਹੁੰਦੀ ਸੀਗੀ, ਕਿਉਂਕਿ ਹੁਣ ਮੈਂ ਕਿਸੇ ਵੀ ਸਟੇਜ 'ਤੇ ਮੈਂ ਬਾਈਡਨ ਨਾਲ ਗੱਲ ਕਰ ਸਕਦੀ ਹਾਂ ਇੱਕ ਮਿੰਟ ਦੇ ਵਿੱਚ। ਤਾਂ ਇਟਸ ਜਸਟ ਦੈਟ ਕਿ ਬਈ ਉਹਦੇ ਨਾਲ ਮੇਰਾ ਪੂਰਾ ਕੋਨਫੀਡੈਂਸ ਲੈਵਲ, ਪੂਰਾ ਕਹਿ ਲਓ ਜ਼ਿੰਦਗੀ ਦੀ ਆਊਟਲੁੱਕ ਹੀ ਚੇਂਜ ਹੋ ਗਈ। ਤਾਂ ਮੈਨੂੰ ਲੱਗਦਾ ਕਿ ਬਹੁਤ ਜ਼ਰੂਰੀ ਹੁੰਦਾ ਹੈ ਕਿ ਬੱਚਿਆਂ ਨੂੰ, ਲੜਕੀਆਂ ਨੂੰ, ਲੜਕੀਆਂ ਨੂੰ ਚਾਂਸ ਮਿਲੇ ਕਿ ਉਹ ਅੱਗੇ ਆ ਕੇ ਸਟੇਜ 'ਤੇ ਪਰਫੋਰਮ ਕਰ ਸਕਣ, ਕਿਸੇ ਵੀ ਤਰ੍ਹਾਂ ਦੀ ਪਰਫੋਰਮੈਂਸ, ਕੁਛ ਵੀ, ਜੋ ਵੀ ਉਹਨਾਂ ਨੂੰ ਮੌਕਾ ਮਿਲੇ। ਅਤੇ ਮੈਂ ਸੋਚਦੀ ਕਿ ਹੁਣ ਮੈਂ ਇਸ ਮੁਕਾਮ 'ਤੇ ਹਾਂ ਕਿ ਮੈਂ ਦੂਜਿਆਂ ਦਾ ਕੋਨਫੀਡੈਂਸ ਵਧਾਉਣ ਲਈ, ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਮੈਂ ਪਲੇਟਫਾਰਮ ਦੇ ਸਕਦੀ ਹਾਂ। ਤਾਂ ਫਿਰ ਇਹੀ ਸੋਚ ਕੇ, ਇਹ ਮੇਰੀ ਸੋਚ ਸੀਗੀ ਪੈਜੈਂਟ ਸਟਾਰਟ ਕਰਨ ਪਿੱਛੇ, ਅਤੇ ਸੋਚਿਆ ਵੀ ਜ਼ਰੂਰ ਕਰਨਾ ਚਾਹੀਦਾ। ਔਰ ਫਿਰ ਮੈਂ ਪੰਜਾਬੀ ਹਾਂ, ਮੈਨੂੰ ਜਿੰਨੀ ਰਿਸਪੈਕਟ, ਜਿੰਨਾ ਪਿਆਰ ਮਿਲਿਆ ਆਡੀਅੰਸ ਤੋਂ, ਉਹ ਮੇਰੇ ਪੰਜਾਬੀ ਹੋਣ ਕਰਕੇ ਮਿਲਿਆ। ਔਰ ਸਾਡੀ ਮਾਂ ਬੋਲੀ ਜਿਹੜੀ ਹੈਗੀ ਆ, ਉਹਦੀ ਜੇ ਅਸੀਂ ਉਹਨੂੰ ਗਾਹਾਂ ਨਹੀਂ ਲੈ ਕੇ ਜਾਵਾਂਗੇ, ਅਤੇ ਅਸੀਂ ਆਪਦੇ ਕਲਚਰ ਨੂੰ ਗਾਹਾਂ ਨਹੀਂ ਲੈ ਕੇ ਜਾਵਾਂਗੇ, ਅਤੇ ਅਸੀਂ ਸਾਰੇ, ਮੈਂ ਸੋਚਿਆ ਸਾਰੇ ਐਕਟਰਸ ਜਿਵੇਂ ਤੁਸੀਂ ਵੀ ਕਰਦੇ ਹੋ, ਆਪਾਂ ਸਾਰੇ ਇਸ ਜਗ੍ਹਾ 'ਤੇ ਹਾਂ ਕਿ ਆਪਾਂ ਇਹਨੂੰ ਪ੍ਰਮੋਟ ਕਰੀਏ। ਅਤੇ ਬਿਲਕੁਲ ਇਹੀ ਰੀਜ਼ਨ ਸੀਗਾ ਕਿ ਮੈਂ ਕਿਹਾ ਸਟਾਰਟ ਕਰਦੇ ਹਾਂ। ਔਰ ਬਹੁਤ ਖੁਸ਼ ਹਾਂ ਕਿ ਬਹੁਤ ਵਧੀਆ ਸ਼ੁਰੂਆਤ ਹੋਈ ਅਤੇ ਹੁਣ ਅਸੀਂ ਦੂਜਾ ਪਾਜਨ ਕਰ ਰਹੇ ਹਾਂ ਜੀ। ਭੈਣ ਜੀ, ਅਕਸਰ ਜਿਹੜੇ ਪੈਜੈਂਟ ਹੁੰਦੇ ਆ, ਸਟੇਜ ਸ਼ੋ ਹੁੰਦੇ ਆ, ਇਹਨਾਂ ਦੇ ਵਿੱਚੋਂ ਹੀ ਇੱਕ ਕਲਾਕਾਰ ਨੂੰ ਤਰਾਸ਼ਿਆ ਜਾਂਦਾ ਆ, ਕਿਸੇ ਡਾਇਰੈਕਟਰ ਦੀ, ਪ੍ਰੋਡਿਊਸਰ ਦੀ ਨਿਗਾਹ ਪੈਂਦੀ ਆ ਕਲਾਕਾਰ ਦੇ ਉੱਪਰ। ਤੁਹਾਡੀ ਬੈਕਗ੍ਰਾਉਂਡ ਆਰਟਿਸਟ ਨਾਲ ਜੁੜੀ ਹੋਈ ਆ, ਫਿਲਮਾਂ ਨਾਲ ਜੁੜੀ ਹੋਈ ਆ, ਸੋ ਜਿਹੜੀਆਂ ਕੁੜੀਆਂ ਇਸ ਕੰਪੀਟੀਸ਼ਨ ਦੇ ਵਿੱਚ ਵੈਲ ਕਰਦੀਆਂ ਨੇ, ਵਧੀਆ ਪਰਫੋਰਮ ਕਰਦੀਆਂ, ਡਜ਼ਨਟ ਮੈਟਰ ਉਹ ਜਿੱਤਦੀਆਂ ਜਾਂ ਹਾਰਦੀਆਂ, ਕੀ ਤੁਸੀਂ ਆਪਣੇ ਲੈਵਲ 'ਤੇ ਉਹਨਾਂ ਨੂੰ ਫਿਲਮਾਂ ਦੇ ਵਿੱਚ ਜਾਂ ਹੋਰ ਆਰਟਿਸਟ ਲਾਈਨ ਦੇ ਵਿੱਚ ਕਹਾਂ ਰੈਕਮੈਂਡ ਵੀ ਕਰਦੇ ਹੋ? ਬਿਲਕੁਲ ਕਰਦੇ ਹਾਂ। ਜਿਹੜੀਆਂ ਵੀ ਲੜਕੀਆਂ, ਜਸਟ ਇਹ ਨਹੀਂ ਕਿ ਜਿਹੜੀਆਂ ਵਿਨਰਸ ਨੇ ਉਹ, ਬਟ ਜਿੰਨੀਆਂ ਵੀ ਪਾਰਟੀਸਪੇਟ ਕਰਦੀਆਂ ਨੇ, ਉਹ ਵੀ ਇੱਕ ਬਹੁਤ ਹੀ ਇੰਪੋਰਟੈਂਟ ਸਟੈਪ ਹੁੰਦਾ ਵਾ ਤੁਹਾਡਾ, ਕਿ ਤੁਸੀਂ ਸਟੇਜ 'ਤੇ ਪਾਰਟੀਸਪੇਟ ਕਰ ਰਹੇ ਹੋ ਕਿਸੇ ਚੀਜ਼ ਦੇ ਵਿੱਚ। ਅਸੀਂ ਸਾਰੀਆਂ ਪਾਰਟੀਸਪੈਂਟਸ ਨੂੰ ਅੱਗੇ ਰੈਕਮੈਂਡ ਕਰਦੇ ਹਾਂ, ਅਤੇ ਬਿਲਕੁਲ ਸਿਰਫ ਇਸ ਲਾਈਨ ਵਿੱਚ ਨਹੀਂ, ਅਦਰਵਾਈਜ਼ ਆਲਸੋ, ਜਿਵੇਂ ਕਿ ਜਦੋਂ ਉਹਨਾਂ ਨੇ ਹੁਣ ਜਿਵੇਂ ਸਾਡੀਆਂ ਵਿਨਰਸ ਨੇ ਇਹ ਤੀਆਂ ਦੇ ਮੇਲੇ ਵਗੈਰਾ ਕਰਵਾਉਣ ਲੱਗੀਆਂ ਨੇ, ਅਤੇ ਅਸੀਂ ਪੂਰੀ ਪੂਰੀ ਸਪੋਰਟ ਕਰਦੇ ਹਾਂ, ਅਤੇ ਅੱਗੇ ਇਹਨਾਂ ਦੀ ਹੋਰ ਹੈਲਪ ਕਰਦੇ ਹਾਂ ਕਿ ਜਿੱਥੇ ਇਹ ਹੋਰ ਲੋਕਾਂ ਨੂੰ ਮਿਲ ਸਕਣ, ਨੈਟਵਰਕਿੰਗ ਕਰ ਸਕਣ, ਤਾਂ ਕਿ ਹਰ ਚੀਜ਼ ਜ਼ਿਆਦਾ ਵਧੀਆ ਤਰੀਕੇ ਨਾਲ ਹੋਵੇ। ਅਤੇ ਅਸੀਂ ਬਿਲਕੁਲ ਇਹਨਾਂ ਨੂੰ ਅਸੀਂ ਹੋਰ ਜ਼ਿਆਦਾ ਅਪਲਿਫਟ ਕਰਨਾ ਚਾਹੁੰਦੇ ਹਾਂ, ਜੋ ਜਿਹਦੇ ਵਿੱਚ ਵੀ ਉਹਨਾਂ ਦਾ ਇੰਟਰਸਟ ਹੈਗਾ, ਅਸੀਂ ਉਹਦੇ ਵਿੱਚ ਉਹਨਾਂ ਦੀ ਮਦਦ ਕਰਾਂਗੇ। ਰਾਈਟ, ਦੇਖੋ ਜਦੋਂ ਕੋਈ ਵੀ ਆਰਟਿਸਟ ਸਟੇਜ ਤੇ ਚੜ੍ਹਦਾ ਹੈ, ਮੈਂ ਇਹ ਮੰਨਦਾ ਵੀ ਕੋਈ ਵੀ ਕੰਪੀਟੀਸ਼ਨ ਹੋਵੇ, ਚਾਹੇ ਕੋਈ ਖੇਡ ਹੋਵੇ, ਸਟੇਜ ਹੋਵੇ, ਪੈਜੈਂਟ ਹੋਵੇ, ਜਿਹੜਾ ਵੀ ਭਾਗ ਲੈਂਦਾ ਉਹਦੇ ਵਿੱਚ, ਉਹ ਆਟੋਮੈਟਿਕਲੀ ਸਾਡੇ ਲਈ ਵਿਨਰ ਆ। ਉਸ ਲੈਵਲ ਤੇ ਪਹੁੰਚਣਾ ਹੀ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਦੇਖੋ ਜਦੋਂ ਦੋ ਬੰਦੇ ਲੜਦੇ ਆ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਗੇਮ ਆ, ਲੜਾਈ ਆ, ਹਾਰ ਜਿੱਤ ਤਾਂ ਬਣੀ ਆ। ਸੋ ਆਰਟਿਸਟਾਂ ਨੂੰ ਵੀ, ਭਾਗ ਲੈਣ ਵਾਲੀਆਂ ਬੱਚੀਆਂ ਨੂੰ ਵੀ ਮੈਂ ਇੱਕ ਬੇਨਤੀ ਇਸ ਪ੍ਰੋਗਰਾਮ ਦੇ ਰਾਹੀਂ ਕਰਾਂਗਾ, ਪੈਜੈਂਟ ਨੂੰ ਪੈਜੈਂਟ ਤੱਕ ਹੀ ਰੱਖਿਆ ਕਰੋ, ਉਸਨੂੰ ਬਾਅਦ ਦੇ ਵਿੱਚ ਪਰਸਨਲ ਨਾ ਲਿਆ ਜਾਵੇ, ਕਿਉਂਕਿ ਹਾਰ ਜਿੱਤ ਬਣੀ ਆ, ਅਸੀਂ ਹਾਰ ਜਿੱਤ ਲਈ ਬਣ ਗਏ ਹਾਂ। ਉੱਥੇ ਜਿਹੜੇ ਜੱਜਸ ਹੁੰਦੇ ਨੇ, ਉਹਨਾਂ ਦਾ ਜਿਹੜਾ ਫੈਸਲਾ ਹੁੰਦਾ ਹੈ, ਉਹਨੂੰ ਸਵੀਕਾਰ ਕਰੋ। ਜੇ ਤੁਸੀਂ ਇਸ ਵਾਰ ਨਹੀਂ ਵਿਨ ਹੋਏ, ਅਗਲੀ ਵਾਰੀ ਟਰਾਈ ਕਰੋ, ਤੁਹਾਡਾ ਉੱਥੇ ਜਾਣਾ ਹੀ ਇੱਕ ਵਿਨਰ ਦੇ ਬਰਾਬਰ ਗਿਣਿਆ ਜਾਂਦਾ ਹੈਗਾ। ਸੋ ਜਿਹੜਾ ਤੁਸੀਂ ਐਫਰਟ ਕਰ ਰਹੇ ਹੋ,
ਇਹ ਬਹੁਤ ਵਧੀਆ ਗੱਲ ਆ। ਤੇ ਹੁਣ ਆਪਾਂ ਗੱਲ ਕਰਾਂਗੇ ਤੁਹਾਡਾ ਜਿਹੜਾ ਲਾਸਟ ਪੈਜੈਂਟ ਹੋਇਆ ਸੀ 2020 2021 ਦੇ ਵਿੱਚ, ਤੇ ਉਹਦੇ ਬਾਰੇ ਥੋੜਾ ਜਿਹਾ ਤੁਸੀਂ ਦੱਸੋ ਵੀ ਉਹਦੇ ਵਿੱਚ ਕਿਸ ਤਰ੍ਹਾਂ ਦੇ ਮੁਕਾਬਲੇ ਹੋਏ ਸੀ, ਕੌਣ ਕੌਣ ਵਿਨਰ ਸੀ, ਤੁਹਾਨੂੰ ਉਹਦੇ ਵਿੱਚੋਂ ਕੁਝ ਚੰਗੀਆਂ ਚੀਜ਼ਾਂ ਵੀ ਮਿਲੀਆਂ ਹੋਣਗੀਆਂ, ਕੁਝ ਬੈਡ ਐਕਸਪੀਰੀਅੰਸ ਵੀ ਹਰ ਚੀਜ਼ ਦੇ। ਉਹ ਮੈਂ ਹੁਣ ਆਹ 10 ਸਾਲ ਤੋਂ ਆਪਣੇ ਪ੍ਰੋਗਰਾਮ ਕਰਾਉਣਾ ਟੀਵੀ ਜਾਂ ਅਖਬਾਰ ਦਾ, ਹਰ ਵਾਰ ਕੁਝ ਨਵਾਂ ਸਿੱਖਦਾ ਆ, ਕੁਝ ਪੁਰਾਣਾ ਡਿਲੀਟ ਕਰਦਾ ਆ। ਸੋ ਥੋੜਾ ਜਿਹਾ ਉਹਦੇ ਬਾਰੇ ਦੱਸੋ ਵੀ ਉਹਦੇ ਤੋਂ ਤੁਹਾਡਾ ਕਿਹੋ ਜਿਹਾ ਤਜਰਬਾ ਰਿਹਾ, ਤੇ ਉਸ ਤੋਂ ਬੈਠ ਤੁਸੀਂ ਕੀ ਕਰੋਗੇ ਐਤਕੀ, ਤੇ ਥੋੜੇ ਉਹਦੇ ਬਾਰੇ ਚਾਨਣਾ ਪਾਓ ਜਿਹੜਾ ਲਾਸਟ ਪੈਜੈਂਟ ਸੀਗਾ। ਜ਼ਰੂਰ ਜੀ, ਲਾਸਟ ਪੈਜੈਂਟ ਬਹੁਤ ਅੱਛਾ ਸੀ। ਇੱਕ ਮੈਂ ਜੋ ਤੁਸੀਂ ਪਹਿਲਾਂ ਗੱਲ ਕਹੀ ਹੈ ਕਿ ਬਈ ਜਿਹੜਾ ਕੰਪੀਟੀਸ਼ਨ ਹੁੰਦਾ ਹੈ ਇਹਦੇ ਵਿੱਚ ਜਿੱਤ ਹਾਰ ਤਾਂ ਲਿਖੀ ਹੁੰਦੀ ਹੈ, ਬਣੀ ਹੁੰਦੀ ਹੈ। ਅਤੇ ਜਿਵੇਂ ਸਿੰਪਲ ਚੀਜ਼ ਹੈਗੀ ਹੈ ਨਾ, ਕਲਾਸ ਦੇ ਵਿੱਚ ਸਾਰੇ ਬੱਚੇ ਪੜ੍ਹਦੇ ਨੇ, ਇੱਕ ਫਸਟ ਆਉਂਦਾ, ਇੱਕ ਸੈਕਿੰਡ ਆਉਂਦਾ, ਇੱਕ ਥਰਡ ਆਉਂਦਾ, ਇੱਕ ਫੋਰਥ ਆਉਂਦਾ। ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਫਿਫਥ ਆਇਆ ਫੋਰਥ ਆਇਆ ਉਹ ਹੁਸ਼ਿਆਰ ਨੀਗਾ, ਉਹ ਵੀ ਹੁਸ਼ਿਆਰ ਹੈ, ਉਹ ਵੀ ਬਹੁਤ ਕਾਬਿਲ ਹੈ, ਪਰ ਇਟਸ ਜਸਟ ਇਦਾਂ ਹੀ ਹੁੰਦਾ ਹੁੰਦਾ ਜਿਵੇਂ ਤੁਸੀਂ ਕਿਹਾ। ਔਰ ਜੇ ਬਸ ਜੇ ਮੇਰਾ ਬਸ ਚੱਲੇ ਨਾ, ਮੈਂ ਸਾਰੀਆਂ ਕੁੜੀਆਂ ਨੂੰ ਜਿਤਾਵਾਂ, ਮੈਂ ਸਾਰਿਆਂ ਨੂੰ ਮੈਂ ਪ੍ਰਾਈਜ਼ ਦੇ ਦਾ। ਮੈਂ ਦੇਖਦੀ ਹਾਂ ਨਾ ਵੀ ਕਿੰਨੀ ਐਫਰਟ ਪੈਂਦੀ ਹੈ ਸਟੇਜ ਤੱਕ ਪਹੁੰਚਣ ਲਈ, ਕਿਸੇ ਵੀ ਚੀਜ਼ ਵਿੱਚ ਹਿੱਸਾ ਲੈਣ ਲਈ, ਕਿੰਨੇ ਕੌਨਫੀਡੈਂਸ ਦੀ ਤੁਹਾਨੂੰ ਲੋੜ ਪੈਂਦੀ ਹੈ। ਤਾਂ ਇਹ ਮੈਂ ਕਹਿਣਾ ਚਾਹੁੰਦੀ ਵੀ ਤਾਂ ਹੀ ਨਾ ਮੈਂ ਜੱਜ ਨਹੀਂ ਬਣਦੀ, ਬਿਕੋਜ਼ ਮੈਨੂੰ ਲੱਗਦਾ ਸਾਰੀਆਂ ਬਹੁਤ ਵਧੀਆ ਨੇ, ਬਹੁਤ ਹੀ ਅੱਛੀਆਂ। ਅਤੇ ਪਹਿਲਾ ਪੈਜੈਂਟ ਵਾਲੀ ਗੱਲ, ਬਹੁਤ ਹੀ ਵਧੀਆ ਐਕਸਪੀਰੀਅੰਸ ਸੀਗਾ। ਉਹਦੇ ਵਿੱਚ ਸਾਡੇ ਕੰਪੀਟੀਸ਼ਨ ਹੁੰਦਾ ਵਾ ਜੀ, ਤੁਹਾਡਾ ਇੱਕ ਟੈਲੈਂਟ 'ਤੇ ਹੁੰਦਾ ਵਾ, ਫਿਰ ਤੁਹਾਡੇ ਟ੍ਰੈਡੀਸ਼ਨਲ ਰਾਊਂਡ 'ਤੇ, ਉਹਦੇ ਵਿੱਚ ਪਈ ਹੈ ਨਾ ਉਹ ਟ੍ਰੈਡੀਸ਼ਨਲ ਡਰੈਸ ਪਾ ਕੇ ਆਉਂਦੀ, ਟ੍ਰੈਡੀਸ਼ਨਲ ਪੰਜਾਬੀ ਡਰੈਸ ਪਾ ਕੇ, ਅਤੇ ਉਹਦੇ ਵਿੱਚ ਜੱਜਸ, ਉਹ ਜੱਜਮੈਂਟ ਰਾਊਂਡ ਹੁੰਦਾ, ਕੰਪੀਟੀਸ਼ਨ ਰਾਊਂਡ ਹੁੰਦਾ, ਤਾਂ ਜੱਜਸ ਉਹ 'ਚ ਦੇਖ ਦਿੰਦੇ ਵੀ ਕਿਹੜਾ ਪੰਜਾਬੀ ਕਲਚਰ ਨੂੰ ਸੋਹਣੀ ਤਰ੍ਹਾਂ ਰਿਪ੍ਰੈਜੈਂਟ ਕਰ ਰਿਹਾ। ਇਹਦੇ ਵਿੱਚ ਮੈਂ ਗੱਲ ਕਲੀਅਰ ਕਰਨੀ ਚਾਹੂੰਗੀ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹਦੇ ਸਭ ਤੋਂ ਵਧੀਆ ਡਰੈਸ ਪਾਈ ਹੈ ਉਹ ਜਿੱਤੂਗੀ, ਉਹ ਨਹੀਂ ਹੁੰਦਾ ਕਦੀ ਵੀ। ਜੇ ਆਏ ਹੁੰਦਾ ਫਿਰ ਤਾਂ ਅਸੀਂ ਡਰੈਸਾਂ ਹੀ ਟੰਗ ਲੈਂਦੇ, ਨਾਂ ਲਿਖ ਕੇ ਫਿਰ ਡਰੈਸਾਂ ਨੂੰ ਜਿਤਾ ਦਿੰਦੇ। ਇਟਸ ਨੋਟ ਦੈਟ, ਇਟਸ ਜਸ ਸਟੇਜ 'ਤੇ ਕਿਹੜੀ ਉਹ ਪੋਰਟਰੇ ਕਰ ਰਹੀ ਹੈ ਪੰਜਾਬਣ ਦੀ ਇਮੇਜ, ਪੂਰਾ ਉਹਦੇ ਪਹਿਰਾਵੇ ਵਿੱਚ ਵੀ, ਉਹਦੇ ਸਟੇਜ ਚੱਲਣ ਵਿੱਚ, ਉਹਦੀ ਮੁਸਕਾਨ ਵਿੱਚ, ਸਾਰੀਆਂ ਚੀਜ਼ਾਂ 'ਚੋਂ ਨਜ਼ਾਕਤ, ਪੰਜਾਬਣ ਦਾ, ਪੰਜਾਬਣ ਤੁਹਾਨੂੰ ਪਤਾ ਬਹੁਤ ਸਾਰੀਆਂ ਕੁਆਲਿਟੀਜ਼ ਹੁੰਦੀਆਂ ਨੇ, ਤਾਂ ਉਹਦੇ 'ਤੇ ਜੱਜਮੈਂਟ ਹੁੰਦੀ ਹੈ। ਔਰ ਉਹਦੇ 'ਤੇ ਕਦੇ ਨੰਬਰ ਇਹਨੂੰ ਨੰਬਰ ਦਾ ਇੱਕ ਇੱਕ ਦਾ ਹੀ ਫਰਕ ਪੈ ਜਾਂਦਾ, ਅੱਧੇ ਅੱਧੇ ਦਾ ਫਰਕ ਪੈ ਜਾਂਦਾ, ਤਾਂ ਮੈਨੂੰ ਲੱਗਦਾ ਸਾਰੀਆਂ ਬਹੁਤ ਅੱਛਾ ਕਰਦੀਆਂ। ਤਾਂ ਇਹ ਟ੍ਰੈਡੀਸ਼ਨਲ ਰਾਊਂਡ ਹੁੰਦਾ, ਫਿਰ ਸਾਡਾ ਹੁੰਦਾ ਈਵਨਿੰਗ ਵੇਅਰ ਰਾਊਂਡ, ਬਈ ਹੈ ਨਾ ਤੁਸੀਂ ਉਹਦੇ ਵਿੱਚ ਲਹਿੰਗਾ ਪਾ ਸਕਦੇ ਹੋ, ਬਈ ਜਿਵੇਂ ਤੁਸੀਂ ਪਾਰਟੀ 'ਤੇ ਜਾਂਦੇ ਹੋ ਕਿੱਦਾਂ ਦੇ ਕੱਪੜੇ ਪਾ ਕੇ ਜਾਂਦੇ ਹੋ, ਜਾਣੀ ਪੰਜਾਬੀ ਪਾਰਟੀ 'ਤੇ, ਅਤੇ ਜਾਂ ਈਵਨਿੰਗ ਗਾਊਨ ਜਾਂ ਕੁਛ ਵੀ। ਅਤੇ ਉਹ ਫਿਰ ਉਹਦੇ ਵਿੱਚ ਨਾ ਕੁਸ਼ਚਨ ਆਂਸਰ ਰਾਊਂਡ ਹੈ, ਉਹ ਬਹੁਤ ਹੀ ਇੰਪੋਰਟੈਂਟ ਹੈ। ਉਹਦੇ 'ਚ ਅਸੀਂ ਦੇਖਦੇ ਹਾਂ ਕਿ ਜਿਹੜੀ ਸਾਡੀ ਪਾਰਟੀਸੀਪੈਂਟ ਹੈ ਉਹਦੇ ਸੋਚਣ ਦਾ ਤਰੀਕਾ ਕੀ ਹੈ, ਉਹ ਕਿਸ ਤਰ੍ਹਾਂ ਆਂਸਰ ਕਰਦੀ ਹੈ, ਕਿੰਨਾ ਕੌਨਫੀਡੈਂਸ ਹੁੰਦਾ ਵਾ, ਕਿੰਨਾ ਉਹਦਾ ਆਂਸਰ ਬਿਲੀਵੇਬਲ ਲੱਗਦਾ। ਕਈ ਵਾਰੀ ਹੁੰਦਾ ਵਾ ਕਿ ਆਂਸਰ ਬਹੁਤ ਵਧੀਆ ਹੁੰਦਾ ਪਰ ਬੜਾ ਬਨੌਟੀ ਜਿਹਾ ਲੱਗਦਾ ਹੁੰਦਾ, ਇਹ ਸਭ ਜੱਜਸ ਦੇਖਦੇ ਨੇ, ਤਾਂ ਉਹ ਕੁਸ਼ਚਨ ਆਂਸਰ ਰਾਊਂਡ ਬਹੁਤ ਹੀ ਇੰਪੋਰਟੈਂਟ ਹੁੰਦਾ। ਸੋ ਇਹੀ ਰਾਊਂਡ ਹੁੰਦੇ ਦੱਸਣ। ਦੇਖੋ ਜੱਜਸ ਨੂੰ ਉੱਥੇ ਬਿਠਾ ਜਾਂਦਾ ਫੈਸਲਾ ਕਰਨ ਵਾਸਤੇ ਵੀ ਤੁਸੀਂ ਇੱਕ ਨੂੰ ਜਿਤਾਉਣਾ ਹੈ। ਸੋ ਉਹਨਾਂ ਦੀ ਵੀ ਜਿਹੜੀ ਜੌਬ ਹੁੰਦੀ ਆ ਬਹੁਤ ਟਫ ਹੁੰਦੀ ਆ, ਕਿਉਂਕਿ ਸਾਰੇ ਹੀ ਗੁਲਾਬ ਦੇ ਫੁੱਲ ਖਿੜੇ ਹੁੰਦੇ ਆ, ਉਹਦੇ ਵਿੱਚ ਜਦੋਂ ਆਪਾਂ ਇੱਕ ਫੁੱਲ ਤੋੜ ਕੇ ਆਪਣੇ ਨਾਲ ਲੈ ਕੇ ਜਾਣਾ ਤੇ ਬਰਾਬਰ ਹੁੰਦਾ ਇੱਕ ਨੂੰ ਵਿਨਰ। ਠੀਕ ਹੈ, ਸੋ ਬੱਚਿਆਂ ਨੂੰ ਸਮਝਣਾ ਚਾਹੀਦਾ ਵੀ ਜੱਜਸ ਦਾ ਜਿਹੜਾ ਫੈਸਲਾ ਆ ਉਹ ਉਹਨਾਂ ਦੀ ਪਰਫੋਰਮੈਂਸ ਨਾਲ ਵੀ ਔਖਾ ਡਿਸਾਈਡ ਹੁੰਦਾ ਹੈ। ਸੋ ਇਸ ਕਰਕੇ ਕੰਪੀਟੀਸ਼ਨ ਤੋਂ ਬਾਅਦ ਜਿਹੜੀਆਂ ਪਿਛਲੀ ਵਾਰ ਕੁਝ ਗੱਲਾਂ ਬਾਤਾਂ ਹੋਣੀਆਂ ਸੀਗੀਆਂ ਮੈਂ ਉਹਦੇ ਵਿੱਚ ਨਹੀਂ ਜਾਵਾਂਗਾ, ਬਟ ਜੋ ਲਾਸਟ ਕੰਪੀਟੀਸ਼ਨ ਤੋਂ ਬਾਅਦ ਕੁਝ ਗੱਲਾਂ ਹੋਣੀਆਂ ਸੀ, ਮੈਂ ਉਮੀਦ ਕਰਾਂਗਾ ਇਸ ਵਾਰ ਦੀਆਂ ਬੱਚੀਆਂ ਭਾਗ ਲੈਣਗੀਆਂ, ਉਹ ਹਾਰ ਜਿੱਤ ਨੂੰ ਉਹ ਸਟੇਜ ਤੇ ਸਵੀਕਾਰ ਕਰਕੇ ਉਸ ਤੋਂ ਬਾਅਦ ਅਗਲੀ ਵਾਰ ਸੋਚਣ ਦੀ ਤਰਾਈ ਕਰਨਗੀਆਂ, ਇਸ ਚੀਜ਼ ਨੂੰ ਲੈ ਕੇ ਨਹੀਂ ਜਾਣਗੀਆਂ। ਸੋ ਮੈਂ ਦੇਖ ਰਿਹਾ ਤੁਹਾਨੂੰ ਕਮਿਊਨਿਟੀ ਤੋਂ ਬਹੁਤ ਸਪੋਰਟ ਮਿਲਦੀ ਆ, ਆਪਣੇ ਸਪੋਂਸਰ ਵੀ ਵਧੀਆ ਮਿਲਦੇ ਨੇ, ਤੁਹਾਡਾ ਜਿਹੜਾ ਕਾਜ਼ ਹੈਗਾ ਆ ਉਹ ਗੁੱਡ ਆ, ਇਹ ਮਤਲਬ ਅਸੀਂ ਲੜਕੀਆਂ ਨੂੰ ਇੱਕ ਵਧੀਆ ਚਾਂਸ ਦੇ ਰਹੇ ਹਾਂ ਅੱਗੇ ਵਧਣ ਦਾ। ਬਹੁਤ ਸਾਰੇ ਲੋਕੀ ਇਸ ਫੀਲਡ ਨੂੰ ਲਾਈਕ ਨਹੀਂ ਕਰਦੇ, ਮੈਂ ਓਪਨਲੀ ਕਹਾਂਗਾ, ਬਟ ਅਸੀਂ ਜੇ ਗਾਣਾ ਨੱਚਣਾ ਭੰਗੜਾ ਦੇਖਣਾ ਪਸੰਦ ਕਰਦੇ ਹਾਂ ਤਾਂ ਕਿਉਂ ਨਹੀਂ ਅਸੀਂ ਆਪਣੇ ਬੱਚਿਆਂ ਨੂੰ ਵੀ ਇੱਧਰ ਨੂੰ ਲੈ ਕੇ ਜਾਂਦੇ। ਇੱਕ ਪਾਸੇ ਤਾਂ ਅਸੀਂ ਕਹਿੰਦੇ ਵੀ ਅਸੀਂ ਪੰਜਾਬੀ ਕਲਚਰ ਦੇ ਨਾਲ ਜੋੜਨਾ, ਠੀਕ ਆ, ਦੂਸਰੇ ਪਾਸੇ ਅਸੀਂ ਪੰਜਾਬੀ ਕਲਚਰ ਨਾਲ ਜਦੋਂ ਕੋਈ ਬੱਚਾ ਜੁੜਦਾ ਆ ਉਹਦੇ ਬਾਰੇ ਅਲੱਗ ਅਲੱਗ ਤਰ੍ਹਾਂ ਦੀਆਂ ਕਹਾਣੀਆਂ ਕਰਨੀ ਸ਼ੁਰੂ ਕਰ ਦਿੰਦੇ। ਸੋ ਸਾਡੇ ਸਮਾਜ ਨੂੰ ਵੀ ਬਹੁਤ ਸਾਰੀਆਂ ਚੀਜ਼ਾਂ ਨੂੰ ਆਪਣੇ ਹਿਸਾਬ ਨਾਲ ਖਤਮ ਕਰਨਾ ਚਾਹੀਦਾ ਹੈ,
ਮਾਈਂਡ ਓਪਨ ਕਰਕੇ ਜਿੱਦਾਂ ਦੀ ਕੰਟਰੀ 'ਚ ਅਸੀਂ ਰਹਿੰਦੇ ਹਾਂ ਉਸ ਤਰੀਕੇ ਨਾਲ ਥੋੜ੍ਹਾ ਚੱਲਣਾ ਚਾਹੀਦਾ ਹੈ। ਸੋ ਹੁਣ ਅਸੀਂ ਗੱਲਬਾਤ ਕਰਾਂਗੇ ਕਿ ਜਿਹੜਾ ਤੁਹਾਡਾ ਫਿਟਨੈਸ ਹੋ ਰਿਹਾ ਪ੍ਰੈਜੈਂਟ 12 ਨਵੰਬਰ 2022 ਨੂੰ, ਤੁਸੀਂ ਇੱਕ ਤਾਂ ਦੱਸੋ ਵੀ ਉਹ ਕਿੰਨੇ ਵਜੇ ਹੋ ਰਿਹਾ, ਕਿਹੜੇ ਥੀਏਟਰ 'ਚ ਹੋ ਰਿਹਾ, ਉਹਦੀਆਂ ਕੀ ਸ਼ਰਤਾਂ ਨੇ, ਸੋ ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ ਤਾਂ ਕਿ ਜਿਹੜੇ ਬੱਚੇ ਇਹ ਪ੍ਰੋਗਰਾਮ ਦੇਖਣ ਜਿਨ੍ਹਾਂ ਨੇ ਭਾਗ ਲੈਣਾ ਆ ਤੁਹਾਨੂੰ ਕਿਸ ਤਰੀਕੇ ਨਾਲ ਕੰਟੈਕਟ ਕਰ ਸਕਦੇ ਆ, ਥੋੜ੍ਹਾ ਉਹਦੇ ਬਾਰੇ ਜਾਣਕਾਰੀ ਦਿਓ। ਜ਼ਰੂਰ ਜੀ, ਇਹ 12 ਨਵੰਬਰ ਨੂੰ ਹੋ ਰਿਹਾ ਜੀ ਫਰੈਸਨੋ ਦੇ ਵਿੱਚ ਟਾਵਰ ਥੀਏਟਰ 'ਚ। ਟਾਵਰ ਥੀਏਟਰ ਉੱਥੇ ਦਾ ਕਾਫੀ ਨੋਨ ਥੀਏਟਰ ਹੈ, ਮੇਰੇ ਕੋਲ ਬਹੁਤ ਸ਼ੋਅਜ਼ ਹੁੰਦੇ ਆ ਉੱਥੇ, ਅਤੇ ਇਹ ਆਪਣਾ ਟਾਈਮਿੰਗ ਵਾਈਜ਼ 4:30 ਵਜੇ ਰੈੱਡ ਕਾਰਪੇਟ ਓਪਨ ਹੋ ਜਾਊਗਾ। ਉਹ ਜਦੋਂ ਹੈ ਨਾ ਸਾਰੇ ਖੜ੍ਹੇ ਹੋ ਕੇ ਫੋਟੋ ਵਗੈਰਾ ਖਿਚਾਉਂਦੇ ਆ, ਉਹ 4:30 ਵਜੇ ਸਟਾਰਟ ਹੋਊਗਾ ਅਤੇ 5:30 ਵਜੇ ਸ਼ੋਅ ਸਟਾਰਟ ਹੋਊਗਾ। ਔਰ ਅਸੀਂ ਜਿਵੇਂ ਪਹਿਲਾਂ ਸਾਰੀਆਂ ਫੈਮਲੀਜ਼ ਆਈਆਂ ਸੀ ਅਤੇ ਕਾਫੀ ਲੇਡੀਜ਼ ਕਾਫੀ ਜੈਂਟਸ, ਇਹ ਕੁਛ ਇੱਦਾਂ ਨਹੀਂ ਕਿ ਸਿਰਫ ਕੁੜੀਆਂ ਦਾ ਪ੍ਰੋਗਰਾਮ ਹੈ, ਨਹੀਂ ਇੱਦਾਂ ਨਹੀਂ ਹੈ, ਇਹਦੇ ਵਿੱਚ ਸਾਰੇ ਆ ਸਕਦੇ ਨੇ ਔਰ ਸਾਰਿਆਂ ਨੂੰ ਆਉਣਾ ਵੀ ਚਾਹੀਦਾ। ਐਂਡ ਇੱਥੇ ਸਾਡਾ ਇੱਕ ਹੋਰ ਇੱਕ ਹਮੇਸ਼ਾ ਮੇਰੇ ਪ੍ਰੋਗਰਾਮ ਦੇ ਵਿੱਚ ਇਹ ਹੁੰਦਾ ਕਿ ਅਸੀਂ ਬੱਚਿਆਂ ਲਈ ਕੁਛ ਜ਼ਰੂਰ ਐਡ ਕਰਦੇ ਹਾਂ, ਕਿਉਂਕਿ ਬੱਚਿਆਂ ਨੂੰ ਜਿੰਨੀ ਛੋਟੀ ਉਮਰ ਤੋਂ ਪਲੇਟਫਾਰਮ ਮਿਲਣ ਲੱਗੇ ਉਨਾ ਬੈਟਰ ਹੁੰਦਾ। ਅਤੇ ਇਹਦੇ ਵਿੱਚ ਸਾਡਾ ਬੱਚਿਆਂ ਦਾ ਫੈਸ਼ਨ ਸ਼ੋਅ ਹੁੰਦਾ, ਉਹਦੇ 'ਚ ਫੈਮਲੀਜ਼ ਵੀ ਆਉਂਦੀਆਂ ਨੇ, ਔਰ ਫਿਰ ਇੱਕ ਗਰੋਨ ਅਪਸ ਦਾ ਫੈਸ਼ਨ ਸ਼ੋਅ ਹੈਗਾ, ਭੰਗੜਾ ਪਰਫਾਰਮੈਂਸਿਸ ਨੇ, ਅਤੇ ਇਸ ਵਾਰੀ ਪਲੈਨਿੰਗ ਕਰ ਰਹੇ ਹਾਂ ਕਿ ਮੈਂ ਵੀ ਇੱਕ ਪਰਫਾਰਮੈਂਸ ਦਊਂਗੀ ਸਟੇਜ 'ਤੇ, ਸੋ ਬਸ ਇਹ ਤਿਆਰੀ ਹੋ ਰਹੀ ਹੈ, ਦੇਖਾਂਗੇ। ਪਰ ਸਾਡੇ ਬੱਚੇ ਸ਼ੋਅ ਪੱਕਾ ਸਟਾਰਟ ਹੋ ਜਾਊਗਾ। ਅੱਜ ਤੋਂ 22 ਸਾਲ ਵਾਲੀ ਕਿਮੀ ਫਿਰ ਦੇਖਣ ਨੂੰ ਮਿਲੇਗੀ ਸਟੇਜ ਦੇ ਉੱਪਰ, ਪਲਾਨ ਹੋ ਰਹੀ ਹੈ ਜੀ। ਮੈਂ ਤਾਂ ਕੋਸ਼ਿਸ਼ ਕਰਾਂਗਾ, ਮੈਂ ਵੀ ਆਵਾਂਗਾ ਭੈਣ ਜੀ, ਮੈਂ ਤੁਹਾਡੀ ਪਰਫਾਰਮੈਂਸ ਦੇਖੀ ਹੋਈ ਹੈ, ਕੋਸ਼ਿਸ਼ ਕਰਾਂਗਾ ਆਵਾਂਗਾ। ਪਲੀਜ਼ ਆਇਓ, ਪਰਸਨਲ ਇਨਵੀਟੇਸ਼ਨ ਹੈ। ਅਗਲੇ ਦਿਨ ਮੇਰਾ ਪ੍ਰੋਗਰਾਮ ਵੀ ਹੈ ਨਾ ਆਪਣਾ ਅਖਬਾਰ ਦਾ, ਮੈਂ ਤੁਹਾਨੂੰ ਇਨਵਾਈਟ ਕਰ ਰਿਹਾ, ਤੁਸੀਂ ਫ੍ਰੀ ਹੋ ਜਾਣਾ 12 ਰਾਤ ਨੂੰ, ਮੈਂ ਪਬਲਿਕ ਦੇ ਸਾਹਮਣੇ ਤੁਹਾਨੂੰ ਇਨਵਾਈਟ ਕਰ ਰਿਹਾ, ਤੁਸੀਂ 13 ਨੂੰ ਮੇਰਾ ਪ੍ਰੋਗਰਾਮ ਜਰੂਰ ਜੁਆਇਨ ਕਰਨਾ ਸੈਕਰਾਮੈਂਟੋ। ਜ਼ਰੂਰ ਜੀ ਚਲੋ, ਤੁਸੀਂ ਪਬਲਿਕ ਦੇ ਸਾਹਮਣੇ ਵਾਅਦਾ ਕਰ ਰਹੇ ਹੋ, ਕਰ ਨਹੀਂ ਸਕਦੇ। ਆਉਂਗੀ ਹੋਈ ਆਉਂਗੀ, ਹਰ ਹਾਲ ਆਉਂਗੀ ਡੈਫੀਨਿਟਲੀ। ਚਲੋ ਵਧੀਆ ਹੋਇਆ। ਹੁਣ ਨਾ ਆਪਾਂ ਇੱਕ ਗੱਲ ਤਾਂ ਇਹਦੇ ਮਾਈਂਡ ਦੇ ਵਿੱਚ ਹੈਗੀ, ਜਿਹੜੀ ਮੈਂ ਪੁੱਛਣੀ ਚਾਹਾਂਗਾ, ਜੱਜਸ ਤੁਸੀਂ ਕਿੱਦਾਂ ਡਿਸਾਈਡ ਕਰਦੇ ਹੋ, ਕਿਹੜੇ ਜੱਜਸ ਇਸ ਪ੍ਰੋਗਰਾਮ ਵਾਸਤੇ ਵਧੀਆ ਨੇ, ਯੋਗ ਨੇ, ਕਿਹੜੀ ਕਾਬਲੀਅਤ ਤੁਸੀਂ ਜੱਜਾਂ ਦੇ ਵਿੱਚ ਦੇਖ ਕੇ ਜੱਜਾਂ ਨੂੰ ਤੁਸੀਂ ਆਪਣੇ ਪ੍ਰੋਗਰਾਮ ਵਿੱਚ ਲਿਆਉਂਦੇ ਹੋ? ਇੱਕ ਤਾਂ ਇਹ ਜ਼ਰੂਰ ਹੁੰਦਾ ਕਿ ਜੱਜਸ ਦਾ ਪੰਜਾਬੀ ਕਲਚਰ ਨਾਲ ਕਨੈਕਸ਼ਨ ਹੋਵੇ ਔਰ ਉਹਨਾਂ ਦੇ ਵਿੱਚ ਪੰਜਾਬੀ ਕਲਚਰ ਲਈ ਕੁਛ ਕਰਨ ਦੀ ਮਤਲਬ ਉਹਨੂੰ ਸਪੋਰਟ ਕਰਦੇ ਹੋਣ ਡੈਫੀਨੇਟਲੀ, ਅਤੇ ਦੂਜਾ ਇਹ ਜ਼ਰੂਰ ਹੁੰਦਾ ਕਿ ਉਹ ਇਸ ਖੇਤਰ ਦੇ ਵਿੱਚ ਕਿਸੇ ਤਰ੍ਹਾਂ ਕਨੈਕਟਡ ਹੋਣ। ਸਾਰੇ ਜੱਜਸ ਹੁਣ ਆਪਾਂ ਕਹੀਏ ਵੀ ਸਾਰੇ ਹੀ ਭੰਗੜਾ ਕੋਚ ਰਹੇ ਨੇ, ਉਹ ਪੋਸੀਬਲ ਨਹੀਂ ਹੁੰਦਾ। ਅਸੀਂ ਚਾਹੁੰਦੇ ਕਿ ਮਿਕਸਚਰ ਹੋਵੇ, ਕੁਛ ਆਰਟ ਵਾਲੇ ਹੋਣ ਜਿਹੜੇ ਕਿ ਭੰਗੜਾ ਕੋਚ ਡਾਂਸ ਕੋਚ ਰਹੇ ਹੋਣ, ਅਤੇ ਉਸ ਤੋਂ ਬਾਅਦ ਜਿਹੜੇ ਕਿ ਆਪਦੀ ਇੰਡਸਟਰੀ ਦੇ ਵਿੱਚ ਬਹੁਤ ਕਾਮਯਾਬ ਹੋਣ, ਕਿਉਂਕਿ ਅਸੀਂ ਚਾਹੁੰਦੇ ਹਾਂ ਜਿਹੜੀਆਂ ਸਾਡੀਆਂ ਵਿਨਰਸ ਨੇ ਇਹ ਉੱਦਾਂ ਮਿਲਣ ਕਿ ਵੀ ਉਹ ਕੁੜੀਆਂ ਜਿਹੜੀਆਂ ਕਿ ਅੱਜ ਕੱਲ੍ਹ ਦੀ ਸੁਸਾਇਟੀ ਦੇ ਵਿੱਚ ਅੱਜ ਕੱਲ੍ਹ ਦੇ ਪੂਰੇ ਜਿਹੜਾ ਐਟਮੋਸਫੇਅਰ ਹੈਗਾ ਕੰਮ ਦਾ ਬਿਜ਼ਨਸ ਦਾ, ਇਹਦੇ ਵਿੱਚ ਵੀ ਅੱਗੇ ਵਧਣ ਦੇ ਕਾਬਿਲ ਹੋਣ, ਤਾਂ ਉਹ ਹੁਣ ਜਿਹੜਾ ਕਿ ਕਾਮਯਾਬ ਕੋਈ ਇੰਡਸਟਰੀ ਵਿੱਚ ਹੋਊਗਾ ਤਾਂ ਉਹਨਾਂ ਨੂੰ ਅਸੀਂ ਡੈਫੀਨੇਟਲੀ ਇਨਵੋਲਵ ਕਰਦੇ ਹਾਂ। ਅਤੇ ਥਰਡਲੀ ਜਿਹੜੇ ਕਿ ਸਪੋਰਟ ਕਰਦੇ ਹੋਣ ਇਸ ਚੀਜ਼ ਦੀ ਔਰ ਉਹਨਾਂ ਨੂੰ ਨੌਲੇਜ ਹੋਵੇ, ਉਹਨਾਂ ਨੂੰ ਬਹੁਤ ਅੱਛੀ ਨੌਲੇਜ ਹੋਵੇ ਇੱਦਾਂ ਦੇ ਪ੍ਰੋਗਰਾਮਸ ਜੱਜ ਕਰਨ ਦੀ, ਸੋ ਡੈਫੀਨੇਟਲੀ ਉਹ ਸਾਰੀਆਂ ਮੇਰੀ ਇੰਪੋਰਟੈਂਟ ਚੀਜ਼ਾਂ ਹੁੰਦੀਆਂ। ਇਹਦੇ ਵਿੱਚ ਕੋਈ ਏਜ ਲਿਮਿਟ ਵੀ ਆ ਜਿਹੜੇ ਬੰਦੇ ਭਾਗ ਲੈਂਦੇ ਨੇ ਬੱਚੇ, ਕੋਈ ਏਜ ਲਿਮਿਟ ਵੀ ਹੈ ਵੀ ਇੰਨੇ ਤੋਂ ਇੰਨੇ ਤੱਕ ਹੀ ਏਜ ਚਾਹੀਦੀ ਹੈ ਜਾਂ ਓਪਨ ਫੋਰ ਐਵਰੀਬਾਡੀ? ਇਹ ਏਜ ਲਿਮਿਟ ਹੈਗੀ ਹੈ ਜੀ, ਜਿਵੇਂ ਮਿਸ ਪੰਜਾਬਣ ਲਈ 18 ਸਾਲ ਤੋਂ 35 ਸਾਲ ਤੱਕ, ਕਿਉਂਕਿ ਅੱਜ ਕੱਲ੍ਹ ਲੜਕੀਆਂ ਲੇਟ ਵਿਆਹ ਕਰਾ ਰਹੀਆਂ ਨੇ, ਹਾਂ ਕਈ ਵਾਰੀ 31-32 ਤੱਕ, ਤਾਂ 35 ਸਾਲ ਤੱਕ, ਔਰ ਮਿਸਿਸ ਪੰਜਾਬਣ ਲਈ 21 ਸਾਲ ਤੋਂ ਲੈ ਕੇ 45 ਸਾਲ ਤੱਕ ਇਹ ਏਜ ਲਿਮਿਟ ਹੈਗੀ ਹੈ ਇਸ ਵਾਰੀ। ਰਾਈਟ, ਤੋਂ ਥੋੜ੍ਹਾ ਜਿਹਾ ਜਿਹੜਾ ਪ੍ਰੋਗਰਾਮ ਨਾ ਹੋ ਰਿਹਾ ਹੈ ਉਹਦੇ ਬਾਰੇ ਥੋੜ੍ਹੀ ਹੋਰ ਜਾਣਕਾਰੀ ਦਿਓ, ਕਿ ਮੈਂ ਚਾਹੁੰਦਾ ਵੀ ਆਪਾਂ ਲੋਕਾਂ ਨੂੰ ਦੱਸੀਏ ਵੀ ਅਸੀਂ ਕੀ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ, ਵੀ ਇਹਨੂੰ ਕੌਣ ਹੋਸਟ ਕਰ ਰਿਹਾ ਹੈਗਾ ਆ, ਕਿਹੜੇ ਕਿਹੜੇ ਸਪੈਸ਼ਲ ਗੈਸਟ ਉੱਥੇ ਆ ਰਹੇ ਨੇ, ਤਾਂ ਕਿ ਆਪਾਂ ਇੱਕ ਐਕਸਾਈਟਮੈਂਟ ਕ੍ਰੀਏਟ ਕਰ ਸਕੀਏ ਸਾਡੀ ਆਡੀਅੰਸ ਵਾਸਤੇ ਵੀ ਅਸੀਂ 12 ਨਵੰਬਰ ਨੂੰ ਇਹ ਪ੍ਰੋਗਰਾਮ ਦੇਖਣ ਜਾਣਾ ਹੈ, ਸੋ ਥੋੜ੍ਹਾ ਜਿਹਾ ਉਹਦੇ ਬਾਰੇ ਹੋਰ ਜਾਣਕਾਰੀ ਦਿਓ। ਜ਼ਰੂਰ ਜੀ, ਹੋਸਟ ਕਰਨ ਲਈ ਉੱਥੇ ਸਨੀ ਬੱਬਰ ਵੀ ਹੋਣਗੇ ਅਤੇ ਨਾਲ ਦੀ ਨਾਲ ਮੈਂ ਵੀ ਹੋਊਂਗੀ ਅਤੇ ਪ੍ਰੀਤੋ ਸਾਹ ਨੇ ਹੋਏਗੀ, ਐਂਡ
ਉਹ ਵੀ ਬਹੁਤ ਅੱਛਾ ਹੋਸਟ ਕਰਦੇ ਹੈ ਐਂਡ ਫਿਰ ਸਾਡੇ ਕੋਲੇ ਆਫ ਕੋਰਸ ਕੁਝ ਸੈਲੀਬ੍ਰਿਟੀਜ਼ ਵੀ ਆ ਰਹੇ ਨੇ ਇਸ ਵਾਰੀ ਲੋਕ ਥੋੜੇ ਸਰਪ੍ਰਾਈਜ਼ ਹੋ ਜਾਣਗੇ ਦੇਖ ਕੇ ਇੱਕ ਮੈਂ ਦੱਸ ਦਿੰਦੀ ਹਾਂ ਕੌਣ ਆ ਰਿਹਾ ਰਾਣਾ ਰਣਵੀਰ ਜੀ ਆ ਰਹੇ ਨੇ ਉਹ ਆਪਣੇ ਪ੍ਰੋਗਰਾਮ ਦਾ ਹਿੱਸਾ ਬਣਨਗੇ ਉਹ ਉੱਥੇ ਹੋਣਗੇ ਬਿਲਕੁਲ ਬਾਕੀ ਦੇ ਨਾਮ ਮੈਂ ਹੁਣ ਡਿਸਕਲੋਜ਼ ਨਹੀਂ ਹਾਲੇ ਕਰ ਸਕਦੀ ਪਰ ਉੱਥੇ ਬਹੁਤ ਹੀ ਇਹ ਕਹਿ ਸਕਦੀ ਹਾਂ ਕਿ ਬਹੁਤ ਸੋਹਣਾ ਕਿ ਅਪਲਿਫਟਿੰਗ ਪ੍ਰੋਗਰਾਮ ਹੋਊਗਾ ਔਰ ਉਹਦੇ 'ਚ ਤੁਹਾਨੂੰ ਅੱਛਾ ਲੱਗੂਗਾ ਦੇਖ ਕੇ ਕਿ ਆਪਣਾ ਪੰਜਾਬ ਕਿੱਦਾਂ ਦੇ ਇੰਟਰਨੈਸ਼ਨਲ ਲੈਵਲ ਦੇ ਪ੍ਰੋਗਰਾਮ ਵੀ ਪ੍ਰੋਡਿਊਸ ਕਰ ਸਕਦਾ ਔਰ ਤਾਂ ਬਥੇਰੇ ਹੁੰਦੇ ਪਰ ਅਸੀਂ ਬਹੁਤ ਹੀ ਉਹਨੂੰ ਸੋਹਣੇ ਲੈਵਲ 'ਤੇ ਪ੍ਰੋਡਿਊਸ ਕਰਦੇ ਔਰ ਜੀ ਪੂਰਾ ਲਾਈਵ ਟੈਲੀਕਾਸਟ ਹੋਊਗਾ ਵਰਲਡ ਵਾਈਡ ਅਤੇ ਬਾਕੀ ਰੈੱਡ ਕਾਰਪੇਟ ਸਾਡਾ ਬੜਾ ਲਾਜਵਾਬ ਹੁੰਦਾ ਐਂਡ ਸਟੇਜ 'ਤੇ ਤੁਹਾਨੂੰ ਬੜੀਆਂ ਵਧੀਆ ਵਧੀਆ ਹੋਰ ਵੀ ਪਰਫੋਰਮੈਂਸਿਸ ਦੇਖਣ ਨੂੰ ਮਿਲਣਗੀਆਂ ਅਤੇ ਇਹਦਾ ਵੀ ਅਸੀਂ ਖੁਲਾਸਾ ਕਰਾਂਗੇ ਛੇਤੀ ਅਤੇ ਹੁਣ ਆਪਾਂ ਗੱਲ ਕਰਦੇ ਦੇਖੋ ਹਰ ਪ੍ਰੋਗਰਾਮ ਵਾਸਤੇ ਪੈਸੇ ਦੀ ਜ਼ਰੂਰਤ ਹੁੰਦੀ ਹੈ ਪੈਸੇ ਬਗੈਰ ਕੋਈ ਪ੍ਰੋਗਰਾਮ ਵੀ ਨਹੀਂ ਹੋ ਸਕਦਾ ਐਂਡ ਜਿੰਨਾ ਚਿਰ ਕਮਿਊਨਿਟੀ ਅੱਗੇ ਆ ਕੇ ਸਾਥ ਨਹੀਂ ਦਿੰਦੀ ਕੋਈ ਵੀ ਪ੍ਰਮੋਟਰ ਪ੍ਰੋਡਿਊਸਰ ਡਾਇਰੈਕਟਰ ਕਿਸੇ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਨੂੰ ਸਕਸੈਸ ਨਹੀਂ ਕਰ ਸਕਦਾ ਸੋ ਜੇਕਰ ਕਿਸੇ ਨੇ ਤੁਹਾਡੇ ਪ੍ਰੋਗਰਾਮ ਨੂੰ ਸਪੌਂਸਰ ਕਰਨਾ ਹੋਵੇ ਉਹਦੇ ਵਾਸਤੇ ਉਹਨਾਂ ਨੂੰ ਕੀ ਕਰਨਾ ਪਏਗਾ ਜਾਂ ਜਿਨ੍ਹਾਂ ਲੋਕਾਂ ਨੇ ਉੱਥੇ ਦੇਖਣਾ ਆਇਆ ਕਿ ਉਹਨਾਂ ਨੂੰ ਪਹਿਲਾਂ ਟੇਬਲ ਬੁੱਕ ਕਰਨੇ ਪੈਣਗੇ ਟਿਕਟਸ ਲੈਣੀਆਂ ਪੈਣਗੀਆਂ ਥੋੜ੍ਹਾ ਜਿਹਾ ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਵੀ ਤੁਹਾਨੂੰ ਕਿੱਦਾਂ ਕੰਟੈਕਟ ਕੀਤਾ ਜਾ ਸਕਦਾ ਹੈ ਤੇ ਤਾਂ ਕਿ ਆਪਾਂ ਪੈਸੇ ਵਾਲਾ ਵੀ ਜਿਹੜਾ ਸਿਚੁਏਸ਼ਨ ਹੈ ਉਹ ਵੀ ਕਿਸੇ ਪਾਸਿਓਂ ਘਾਟ ਨਾ ਰਹਿ ਜਾਏ ਠੀਕ ਹੈ ਉਹ ਮੈਂ ਪ੍ਰੋਗਰਾਮ ਕਰਦਾ ਮੈਨੂੰ ਪਤਾ ਜੇ ਇੰਦਰ ਫੰਡਸ ਨਹੀਂ ਹੁੰਦੇ ਪ੍ਰੋਗਰਾਮ ਨਹੀਂ ਵਧੀਆ ਹੁੰਦੇ ਸੋ ਮੈਂ ਚਾਹੁੰਦਾ ਵੀ ਤੁਸੀਂ ਜੇ ਕਿਸੇ ਨੇ ਸਪਾਂਸਰ ਕਰਨਾ ਹੈ ਉਹਨਾਂ ਨੂੰ ਦੱਸ ਦਿਓ ਤੁਹਾਨੂੰ ਕਿੱਦਾਂ ਕੰਟੈਕਟ ਕਰ ਟਿਕਟਾਂ ਦਾ ਕੀ ਸੀਨ ਹੈਗਾ ਥੋੜਾ ਉਹ ਦੱਸ ਦਿਓ ਤਾਂ ਕਿ ਆਪਾਂ ਉਸ ਚੀਜ਼ ਨੂੰ ਵੀ ਕਵਰ ਕਰੀਏ ਜ਼ਰੂਰ ਜੀ ਕਿਸੇ ਨੇ ਸਪਾਂਸਰ ਕਰਨਾ ਤਾਂ ਉਹਨਾਂ ਨੂੰ ਅਸੀਂ ਬੜੀ ਅੱਛੀ ਮਾਲਜ ਦੇਵਾਂਗੇ ਉਹ ਜੀ ਇੰਟਰਨੈਸ਼ਨਲ ਟੀਵੀ ਤੇ ਆਲ ਓਵਰ ਦਾ ਵਰਲਡ ਐਂਡ ਪਲੱਸ ਉਹਨਾਂ ਦੀ ਇੱਕ ਸਪੈਸ਼ਲ ਇੰਟਰਵਿਊ ਸ਼ੂਟ ਹੋਏਗੀ ਜਿਹੜੀ ਕਿ ਅਸੀਂ ਉੱਥੇ ਸ਼ੋਅ ਤੇ ਦਿਖਾਵਾਂਗੇ ਤੇ ਨਾਲੇ ਉਸ ਉਹਨਾਂ ਨੂੰ ਸਟੇਜ ਤੇ ਬੁਲਾਵਾਂਗੇ ਉਹ ਸਾਨੂੰ ਕੰਟੈਕਟ ਕਰ ਸਕਦੇ ਨੇ ਆ ਨੰਬਰ ਤੇ ਜੀ 530 ਮੈਨੂੰ ਪਹਿਲਾਂ ਦੇਣਾ ਚਾਹੀਦਾ ਸੀ ਰਾਈਟ 530-650-2777 ਤੇ ਇੱਥੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਔਰ ਟਿਕਟਸ ਰੈਡੀ ਨੇ ਆਲਰੇਡੀ ਸੈਲਿੰਗ ਹੋ ਰਹੀ ਹੈ ਟਿਕਟਸ ਦੀ ਇਹਦੇ ਲਈ ਵੀ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ 530-650-2777 ਤੇ ਪਲੀਜ਼ ਜਾਂ ਤੁਸੀਂ ਸਾਂਝੀ ਸੋਚ ਟੀਵੀ ਵਾਲਿਆਂ ਨੂੰ ਕਹਿ ਦਿਓ ਉਹ ਮੈਨੂੰ ਦੱਸ ਦੇਣਗੇ ਤੇ ਦੂਸਰਾ ਤੁਸੀਂ ਮੈਨੂੰ ਭੈਣ ਜੀ ਇਹ ਦੱਸੋ ਟਿਕਟ ਦੀ ਪ੍ਰਾਈਸਿਸ ਕੀ ਹੈ ਟਿਕਟ ਹੈਗੀ ਹੈ ਜੀ $50 ਹੈਗੀ ਹੈ ਜਿਹਦੇ ਵਿੱਚ ਕਿ ਡਿਨਰ ਇਨਕਲੂਡਿਡ ਨਹੀਂ ਹੈ ਅਤੇ $100 ਹੈਗੀ ਹੈ ਜਿਹਦੇ ਵਿੱਚ ਕਿ ਡਿਨਰ ਵੀ ਇਨਕਲੂਡਿਡ ਹੈ ਉੱਥੇ ਡਿਨਰ ਦੀ ਪੂਰੀ ਲਾਉਂਜ ਹੈਗੀ ਹੈ ਉੱਥੇ ਸਿੰਪਲ ਯਾ ਤੇ ਇਸ ਪ੍ਰੋਗਰਾਮ ਦੀ ਜਿਹੜੀ ਤਿਆਰੀ ਹੋ ਰਹੀ ਆ ਸ਼ੋਅ ਤੋਂ ਪਹਿਲਾਂ ਵੀ ਦੇਖੋ ਕਾਫੀ ਕੰਮ ਹੋਏਗਾ ਬੱਚਿਆਂ ਨੇ ਰਿਹਰਸਲਸ ਕਰਨੀਆਂ ਹੁੰਦੀਆਂ ਆ ਉਹਨਾਂ ਨੇ ਡਰੈਸਿਸ ਚੂਜ਼ ਕਰਨੀਆਂ ਹੁੰਦੀਆਂ ਆ ਉਹ ਜਿਹੜਾ ਬੈਕਗ੍ਰਾਉਂਡ ਦਾ ਵਰਕ ਹੈਗਾ ਆ ਉਹ ਤੁਸੀਂ ਖੁਦ ਕਰਦੇ ਹੋ ਜਾਂ ਉਹਦੇ ਵਾਸਤੇ ਤੁਹਾਡੀ ਇੱਕ ਅਲੱਗ ਤੋਂ ਟੀਮ ਹੈਗੀ ਆ ਜਿਹੜੀ ਕਰਦੀ ਆ ਰਿਹਰਸਲਸ ਲਈ ਸਾਡੀ ਟੀਮ ਹੈਗੀ ਹੈ ਜਿਹਦੇ ਵਿੱਚ ਮੈਂ ਬਹੁਤ ਵੱਡਾ ਹਿੱਸਾ ਵਾਂ ਤਾਂ ਮੈਂ ਪਰਸਨਲੀ ਦੇਖਦੀ ਹਾਂ ਕਿ ਚੰਗੀ ਤਰ੍ਹਾਂ ਰਿਹਰਸਲਸ ਹੋ ਰਹੀਆਂ ਨੇ ਅਸੀਂ 29 ਤੇ 30 ਤਰੀਕ ਨੂੰ ਰਿਹਰਸਲਸ ਕਰਾਂਗੇ ਫ੍ਰੈਜ਼ਨੋ ਦੇ ਵਿੱਚ ਇਸ ਸ਼ੋਅ ਦੀਆਂ ਉੱਥੇ ਸਾਰੀਆਂ ਪਾਰਟੀਸੀਪੈਂਟਸ ਪਹੁੰਚ ਰਹੀਆਂ ਨੇ ਅਤੇ ਉੱਥੇ ਅਸੀਂ ਪੂਰਾ ਇੱਕ ਇੱਕ ਚੀਜ਼ ਦੀ ਰਿਹਰਸਲ ਕਰਦੇ ਜਿਵੇਂ ਜਿਹਨੇ ਵੀ ਸਾਡਾ ਸ਼ੋਅ ਦੇਖਿਆ ਉਹਨਾਂ ਨੇ ਦੇਖਿਆ ਉਹਨਾਂ ਕਿੰਨੇ ਚੰਗੀ ਤਰ੍ਹਾਂ ਸਾਰੀਆਂ ਲੜਕੀਆਂ ਚੱਲ ਕੇ ਆਉਂਦੀਆਂ ਨੇ ਕਿੱਧਰ ਨੂੰ ਜਾਂਦੀਆਂ ਕੀ ਕਰਦੇ ਇਹ ਸਭ ਚੀਜ਼ ਦੀ ਰਿਹਰਸਲ ਬਹੁਤ ਬਹੁਤ ਚਾਹੀਦੀ ਹੁੰਦੀ ਹੈ ਅਤੇ ਅਸੀਂ ਉੱਥੇ ਕਰ ਰਹੇ ਹਾਂ ਸਾਡੀ ਕੋਲ ਟੀਮ ਵੀ ਹੈਗੀ ਆ ਔਰ ਹਮੇਸ਼ਾ ਮੈਂ ਇਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਹਿੱਸਾ ਲੈਂਦੀ ਹਾਂ ਕਿਉਂਕਿ ਮੈਂ ਚਾਹੁੰਦੀ ਹਾਂ ਕਿ ਕੁੜੀਆਂ ਨੂੰ ਇਹ ਚਾਂਸ ਮਿਲਿਆ ਵਾ ਅਤੇ ਉਹ ਸਟੇਜ 'ਤੇ ਇੱਕਦਮ ਬੈਸਟ ਲੱਗਣ ਬੈਸਟ ਤਰੀਕੇ ਨਾਲ ਔਰ ਫਿਰ ਅਸੀਂ ਉਹਨਾਂ ਨੂੰ ਟ੍ਰੇਨਿੰਗ ਵੀ ਦਿੰਦੇ ਹਾਂ ਉਹਨਾਂ ਦੇ ਹੇਅਰ ਕੇਅਰ ਲਈ ਸਕਿਨ ਕੇਅਰ ਲਈ ਕੌਨਫੀਡੈਂਸ ਲਈ ਬੇ ਕਿ ਔਰ ਡਾਇਟ ਲਈ ਪੂਰੀ ਹੈਲਥ ਲਈ ਇਹ ਸਾਰੀਆਂ ਦੀ ਅਸੀਂ ਉਹਨਾਂ ਨੂੰ ਟ੍ਰੇਨਿੰਗ ਵੀ ਦਿੰਦੇ ਹਾਂ ਆਪਦੇ ਰਿਹਰਸਲਸ ਦੇ ਵਿੱਚ ਤਾਂ ਮਤਲਬ ਓਵਰਆਲ ਅਪਲਿਫਟਿੰਗ ਹੋਣੀ ਚਾਹੀਦੀ ਹੈ ਤੁਹਾਨੂੰ ਨੌਲੇਜ ਮਿਲਣੀ ਚਾਹੀਦੀ ਹੈ ਕਿ ਤੁਸੀਂ ਆਪਦਾ ਧਿਆਨ ਅਤੇ ਦੂਜਿਆਂ ਦਾ ਧਿਆਨ ਕਿੱਦਾਂ ਰੱਖ ਸਕਦੇ ਹਾਂ ਜੀ ਦੋਸਤੋ ਜਿਹੜੇ ਵੀ ਟੀਵੀ ਦੇਖ ਰਹੇ ਨੇ ਪ੍ਰੋਗਰਾਮ ਸਾਡਾ ਦੇਖ ਰਹੇ ਨੇ ਮੈਂ ਆਪਣੇ ਵੱਲੋਂ ਪਰਸਨਲੀ ਤੌਰ ਤੇ ਸਾਰਿਆਂ ਨੂੰ ਬੇਨਤੀ ਕਰਨੀ ਚਾਹਾਂਗਾ ਵੀ ਇਸ ਪ੍ਰੋਗਰਾਮ ਦੇ ਵਿੱਚ ਪੈਜੈਂਟ ਦੇ ਵਿੱਚ ਤੁਸੀਂ ਜ਼ਰੂਰ ਜਾਓ ਤੇ ਪਲੱਸ ਜੇਕਰ ਜੇ ਤੁਹਾਡੇ ਘਰ 'ਚ ਬੱਚੀਆਂ ਨੇ ਜਿਹੜੀਆਂ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਵਿੱਚ ਟੈਲੈਂਟ ਹੈਗਾ ਆ ਉਹਨਾਂ ਨੂੰ ਅੱਗੇ ਵਧਣਾ ਚਾਹੀਦਾ ਹੈ ਜਾਂ ਲੇਡੀਜ਼ ਜਿਹੜੀਆਂ ਤਾਂ ਤੁਹਾਡੀਆਂ ਸਿਸਟਰਸ ਨੇ ਵਾਈਫ ਨੇ ਕੋਈ ਵੀ ਆ ਜਿਨ੍ਹਾਂ ਨੂੰ ਲੱਗਦਾ ਜੋ ਕੈਟਾਗਰੀ 'ਚ ਫਿੱਟ ਹੁੰਦੇ ਨੇ ਪਲੀਜ਼ ਓਪਨਲੀ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਭਾਗ ਲਓ ਤਾਂ ਕਿ ਜਿੰਨਾ ਆਪਾਂ ਕਮਿਊਨਿਟੀ ਵੱਲੋਂ ਭੈਣ ਜੀ ਦਾ ਸਹਿਯੋਗ ਦੇਵਾਂਗੇ ਓਨੇ ਹੀ ਇਹ ਪ੍ਰੋਗਰਾਮ ਅੱਗੇ ਹੋ ਕੇ ਇਹ ਗਾਹਾਂ ਵਧਣਗੀ ਜਦੋਂ ਕਮਿਊਨਿਟੀ ਸਹਿਯੋਗ ਨਹੀਂ ਕਰਦੀ ਤਾਂ ਮਜਬੂਰੀ ਬਸ ਸਾਨੂੰ
ਲੋਕਾਂ ਨੂੰ ਪ੍ਰੋਗਰਾਮ ਬੰਦ ਕਰਨੇ ਪੈਂਦੇ ਜੀ। ਸੋ ਮੇਰੀ ਆਪਣੇ ਵੱਲੋਂ ਵੀ ਸਾਰਿਆਂ ਨੂੰ ਅਪੀਲ ਹੈ ਵੀ ਭੈਣ ਜੀ ਦਾ ਇਸ ਪੈਜਨ ਵਾਸਤੇ ਵੱਧ ਤੋਂ ਵੱਧ ਸਹਿਯੋਗ ਦਿਓ, ਜੋ ਜਿਸ ਤਰੀਕੇ ਨਾਲ ਤੁਸੀਂ ਮਦਦ ਕਰ ਸਕਦੇ ਹੋ, ਚਾਹੇ ਕਿਸੇ ਨੇ ਭਾਗ ਲੈਣਾ ਆ, ਚਾਹੇ ਕਿਸੇ ਨੇ ਸਪਾਂਸਰ ਕਰਨਾ ਆ, ਵਾਟ ਐਵਰ ਯੂ ਕੈਨ ਡੂ। ਸੋ ਇਹ ਤੋਂ ਪਹਿਲਾਂ ਭੈਣ ਜੀ ਆਪਾਂ ਅੱਜ ਦਾ ਪ੍ਰੋਗਰਾਮ ਰੈਪ ਅਪ ਕਰੀਏ। ਕੋਈ ਚੀਜ਼ ਜਿਹੜੀ ਮੈਂ ਨਾ ਕਵਰ ਕੀਤੀ ਹੋਵੇ, ਨਾ ਪੁੱਛੀ ਹੋਵੇ ਤੁਹਾਨੂੰ, ਕੋਈ ਆਖਰ ਦੇ ਵਿੱਚ ਤੁਸੀਂ ਕੋਈ ਮੈਸੇਜ ਜਾਂ ਕੋਈ ਚੀਜ਼ ਜਿਹੜੀ ਆਪਣੀ ਰਹਿ ਗਈ ਹੋਵੇ ਉਹ ਦੱਸਣੀ ਚਾਹੋਗੇ ਤੁਸੀਂ? मैं बिल्कुल जो कुछ तुसी क्या है रिपीट ही करना चाहूँगी कि हमेशा मैं सारे नु कहनी हूँ तुसी पंजाबी ते माण करते हो, पंजाबी कल्चर का साथ देना चाहते हो, इनू प्रमोट करना चाहते हो, तो उहदे लई जरूरी है तुसी घरे बैठे नहीं कर सकते, थोनू बाहर आके उन्हां चीज़ां दे विच पार्टिसिपेट करना चाहिए, या फिर पार्टिसिपेट नहीं करना तो उन्होंने सपोर्ट करना चाहिए, स्पॉन्सर करना, टिकटा लैनिया, देखण जाना बहुत बहुत इंपॉर्टेंट हुंदा। एंड बिल्कुल अपना कल्चर ता ही स्ट्रेंथ नाल, ता ही जिवें तुसी कहा शो ता ही हुंदे रहिंदे ने जदों कम्यूनिटी का साथ मिले, और मैं वाकई थैंकफुल हाँ कि कम्यूनिटी बहुत साथ दिंदी है, और चाहूँगी कि सारे वध तो वध इनवॉल्व हो, और तुसी पूरा हल्ला शेरी नाल वध चढ़ के आपकी फैमिली नूं लैके ये शो देखण आओ, थोनूं बहुत अच्छा लगेगा। ये मेरा प्रोमिस है, मेरा प्रोमिस है, पूरी टौर कढ के आयो, क्योंकि तुसी पूरी थोड़ी वीडियो बनती रहूगी, पूरे रेडी हो गया आयो। ठीक है जी, भैन जी थोड़ा बहुत बहुत धन्यवाद, तुसी अपने प्रोग्राम के बारे गलबात की, साडे दर्शकों नूं, टीवी देखण वालियां नूं जानकारी दी, एंड पहले तो मैं अपने वालों थोनों ऑल दी बेस्ट कहना है, एंड विश कर रहा हूँ थोड़ा प्रोग्राम इन्ना सक्सैस होवे, अगले 20 साल 30 साल तुसी जिन्ना चिर भी चाहो इहनूं कराउंदे रहो, क्योंकि मैनूं इह पता भी जदों प्रोग्राम कराउणा हुंदा ना, मैं कराउणा है, एक ना एफर्ट लगता है, मैं 1.5 महीना हो गया, मैं सड़क से कभी इधर जाना कभी उधर जाना, स्पॉन्सर मिलता, गलबात करता, लोगों को दसदा। सो जो प्रोग्राम सक्सैस होंगे थोड़ी 2 महीने लेग वर्क होंगी है ना, वो भुल जाती है। सो मैं चाहता कि थोड़ा प्रोग्राम इन्ना वधिया हो तो अगली बार भी कराने की एक एनकरेजमेंट इस को मिले। सो ऑल द बेस्ट, एक बार फिर मेरे वालों थोड़ा फिर धन्यवाद, तो मैं थोड़ा आखिर यही कहूँगा ऑल द बेस्ट। थैंक यू सो मच जी, तुसी बहुत सोहना किया, थैंक यू थैंक यू थैंक यू, और मैं थोड़े प्रोग्राम ते जरूर पहुंचूंगी, अग्गे कह रही हूँ, सत श्री अकाल जी, बहुत बहुत धन्यवाद।